सबसे पहले तो पूरे हिंदुस्तान को मुबारक हो, जनाब नरेंद्र मोदी साहब आज प्राइम मिनिस्टर बन रहे हैं। कोई ऐसा बंदा आ रहा जिससे बहुत आस है, उम्मीद है कि निज़ाम को बदलेंगे, तब्दीली आएगी, हर गरीब को आसानियां मिलेंगियाँ और अच्छा खाने को रहने के लिए छत, आवाम का ख्याल। बहुत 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 मुबारक हो मोदी साहब। नवाज शरीफ को जिथे एक खुशी की गल है कि मोदी साहब प्राइम मिनिस्टर बन रहा है, एक ऐसी हस्ती जिहड़ा वन मैन शो आ, जिन्हें योग भी किया, मेरी नज़र च वो योगी भी है और तपस्वी भी है, पॉलिटिशियन बाद च है, जिन्होंने अपने आवाम ना लोगों नाल प्यार है। पाकिस्तान वालों सब तो वड्डी गल है, मियाँ नवाज शरीफ जिहड़े उधर अपने आ गए ने अज, मियाँ साहब और मोदी साहब बैठ के थोड़ी पीस लई अमन लई गल करन, क्योंकि असी 18-20 साल हो गए इत्थे मेला लाउंदिआं नूं। मैं उधर भी गया बड़े अजीबो गरीब हालातां च, इधर भी गया, मैं मैसेज ऑफ लव एंड पीस पूरी दुनिया च घूम के बतौर सूफी भी बतौर प्रचारक भी जाना। ਤੁਸੀਂ ਇਸ ਵੇਲੇ ਸਰਹੱਦ ਤੇ ਖੜੇ ਹੋ, ਦੋਵੇਂ ਦੇਸ਼ਾਂ ਦੇ ਬਿਲਕੁਲ ਵਿਚਕਾਰ ਖੜੇ ਹੋ, ਤੁਸੀਂ ਆਪਣੇ ਜਿਹੜੀ ਤੁਹਾਡੀ ਮధుਰ ਆਵਾਜ਼ ਹੈ ਉਹਦੇ ਨਾਲ ਤੁਸੀਂ ਕੋਈ ਉਹਦੇ ਨਾਲ ਕੋਈ ਪੈਗਾਮ ਦੇਣਾ ਚਾਹੋਗੇ? ਪੈਗਾਮ ਦੇਣਾ ਚਾਹੋਗੇ ਗਾਣੇ ਦੇ? ਮੀਆਂ ਨਵਾਜ਼ ਸ਼ਰੀਫ ਦਾ ਨੂੰ ਬੁਲਾਉਣਾ ਮੋਦੀ ਸਾਹਿਬ ਦਾ ਬਹੁਤ ਅੱਛੀ ਸੋਚ, ਪੋਜ਼ਿਟਿਵ ਸੋਚ ਹੈ, ਉਹਨਾਂ ਦਾ ਫਿਰ ਸੱਦਾ ਕਬੂਲ ਕਰ ਲੈਣਾ ਬੜੀ ਪੋਜ਼ਿਟਿਵ ਸੋਚ ਹੈ। ਹੁਣ ਅਰਦਾਸ ਕਰੋ, ਦੁਆ ਕਰੋ, ਪ੍ਰੇ ਕਰੋ ਕਿ ਇਹਦੇ ਕੁਝ ਅੱਛੇ ਰਿਜ਼ਲਟ ਆਉਣ, ਮਾਵਾਂ ਦੇ ਪੁੱਤ ਐਵੇਂ ਨਾ ਮਰਨ ਸਰਹੱਦਾਂ ਤੇ ਬਾਰਡਰਾਂ ਤੇ। ਮੇਰੀ ਇਹੀ ਖਵਾਹਿਸ਼ ਹੈ ਕਿ ਤੇਰੇ ਮੇਰੇ ਗੀਤਾਂ ਪਿਆਰ ਦਾ ਪੁੱਲ ਬਣਨਾ, ਤੇਰੇ ਮੇਰੇ ਗੀਤਾਂ ਪਿਆਰ ਦਾ ਪੁੱਲ ਬਣਨਾ, ਇਸ ਕੰਡਿਆਲੀ ਤਾਰ ਨੇ ਇੱਕ ਦਿਨ ਫੁੱਲ ਬਣਨਾ, ਇਸ ਕੰਡਿਆਲੀ ਤਾਰ ਨੇ ਇੱਕ ਦਿਨ ਫੁੱਲ ਬਣਨਾ। ਇਹ ਪੰਜਾਬ ਵੀ ਮੇਰਾ ਏ, ਓ ਪੰਜਾਬ ਵੀ ਮੇਰਾ ਏ, ਇਹ ਪੰਜਾਬ ਵੀ ਮੇਰਾ ਏ, ਓ ਪੰਜਾਬ ਵੀ ਮੇਰਾ ਏ। ਜਿਸ ਮੇਰੇ ਦੇ ਹੁਣ ਤਾਂ ਦੋਵੇਂ ਟੁਕੜੇ ਜੋੜ ਦਿਓ, ਖੋਲਿਆ ਜੋ ਨਨਕਾਣਾ ਉਹ ਵੀ ਤਾਂ ਮੋੜ ਦਿਓ, ਇਹ ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ। ਮੇਰੀ ਖੁਆਹਿਸ਼ ਇਹੀ ਹੈ ਕਿ ਜੰਗ ਖਤਮ ਹੋ, ਨੋ ਡਰੱਗਸ ਨੋ ਵਾਰ, ਬਸ ਜਸਟ ਪਿਆਰ, ਜਸਟ ਮੁਹੱਬਤ, ਅਮਨ ਔਰ ਪੀਸ। ਹਾਂਜੀ, ਤੁਸੀਂ ਰਹਿ ਕੇ ਗਏ ਉੱਥੇ, ਖਾਸ ਤੌਰ ਤੇ ਪਾਕਿਸਤਾਨ ਦੇ ਵਿੱਚ, ਕਿ ਜਿਹੜੀਆਂ ਮਾਈਨੋਰਟੀਜ਼ ਨੇ ਉਹ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰ ਰਹੀਆਂ ਨੇ? ਮੋਦੀ ਸਾਹਿਬ ਜਬ ਨਾਮ ਅਨਾਊਂਸ ਹੋਇਆ ਥਾ ਪ੍ਰਾਈਮ ਮਿਨਿਸਟਰ ਬਣਨੇ ਤੱਕ ਤੋ ਪਾਕਿਸਤਾਨ ਸ਼ਾਇਦ ਕੈਸੇ ਸੋਚਤਾ ਹੋ, ਲੇਕਿਨ ਉਹਨਾਂ ਨੇ ਜਬ ਤਕਰੀਰ ਕੀ, ਪਹਿਲੀ ਲੈਕਚਰ ਕੀਆ, ਅਬ ਨਵਾਜ਼ ਸ਼ਰੀਫ ਸਾਹਿਬ ਕੋ, ਮੀਆਂ ਸਾਹਿਬ ਕੋ ਬੁਲਾਇਆ, ਤੋ ਪਾਕਿਸਤਾਨ ਕੀ ਓਵਰ ਨਾਈਟ ਸੋਚ ਬਦਲ ਗਈ ਕਿ ਮੋਦੀ ਸਾਹਿਬ ਅਮਨ ਪਸੰਦ ਹੈ, ਮੋਦੀ ਸਾਹਿਬ ਜੰਗ ਕੋ ਬਿਲਕੁਲ ਪਸੰਦ ਨਹੀਂ ਕਰਤੇ। ਮੋਦੀ ਸਾਹਿਬ ਕੀ ਇਹ ਬਾਤ ਬਹੁਤ ਪਾਪੂਲਰ ਹੋਈ ਹੈ, ਨਾ ਆਂਖ ਝੁਕਾ ਕੇ ਬਾਤ ਕਰੋ, ਨਾ ਆਂਖ ਦਿਖਾ ਕੇ ਬਾਤ ਕਰੋ, ਆਂਖ ਮਿਲਾ ਕੇ ਬਾਤ ਕਰੋ, ਮੁਹੱਬਤ ਸੇ ਬਾਤ ਕਰੋ, ਮੁਹੱਬਤ ਜ਼ਿੰਦਾਬਾਦ। ਥੈਂਕ ਯੂ।